ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਅੱਜ ਦੀ ਸ਼ੁਰੂਆਤ ਮੈਂ ਕੀਤੀ ਹੈਗੀ 12:30, ਟਾਈਮ 12:30 ਹੋ ਗਏ ਅਤੇ ਆ ਕੇ ਮੈਂ ਥੋੜ੍ਹਾ ਟਾਈਮ ਪੈ ਗਈ ਸੀਗੀ। ਅਤੇ ਹੁਣ ਮੈਂ ਕਰੂੰਗੀ ਜਿਹੜੇ ਰਹਿੰਦੇ ਹੈਗੇ ਕੰਮ ਮੇਰੇ ਸਾਰੇ। ਭਾਂਡੇ ਮੈਂ ਮਾਂਜੀ ਸੀ, ਸੈਲਫ ਸਾਫ਼ ਕਰ ਗਈ ਸੀ। ਅੱਜ ਮੈਂ ਲਾਉਣਾ ਪੋਚਾ, ਪੋਚਾ ਲਾ ਕੇ ਅਤੇ ਫਿਰ ਉਦੋਂ ਨੂੰ ਹੋ ਜੂਗਾ ਨਵੀਂ ਦਾ ਟਾਈਮ, 2 ਵੱਜ ਜਾਣਗੇ। ਉਦੋਂ ਤੱਕ ਮੈਂ ਸਾਰੇ ਆਪਦੇ ਕੰਮ ਨਿਬੇੜ ਲੂੰਗੀ। ਕਰਦੀ ਹਾਂ ਫਟਾਫਟ ਸਾਫ਼ ਸਫਾਈ। ਹਾਂਜੀ, ਪੋਚੇ ਆਪਾਂ ਨੇ ਲਾ ਲਏ। ਬਹੁਤ ਗਰਮੀ ਹੋ ਗਈ, ਮੈਂ ਮਾੜਾ ਮੋਟਾ ਜਿਹੜਾ ਕੱਪੜਾ ਰਹਿ ਗਿਆ ਉਹ ਮਾਰੂੰਗੀ ਅਤੇ ਫਿਰ ਮੈਂ ਬਣਾਉਂਗੀ ਚਾਹ। ਅਤੇ ਨਵੀਂ ਦੇ ਡੈਡੀ ਲੈ ਆਉਣਗੇ, ਆਪੇ ਨਵੀਂ ਨੂੰ ਕਹਿੰਦੇ ਸੀਗੇ ਮੈਂ ਆਪੇ ਲਿਆਵਾਂ। ਅਤੇ ਪੋਚਾ ਲਾ ਕੇ ਐਂ ਘਰ ਹੌਲਾ ਹੌਲਾ ਹੋ ਗਿਆ ਵਧੀਆ ਸਾਫ਼ ਸਾਫ਼। ਕੱਲ੍ਹ ਮੈਥੋਂ ਲਾਇਆ ਨਹੀਂ ਗਿਆ ਸੀਗਾ, ਸੁਬਹਾ ਮੈਂ ਤਾਂ ਨਹੀਂ ਲਾ ਕੇ ਜਾਂਦੀ, ਕਾਲ ਹੁੰਦੀ ਆ, ਕਾਲ 'ਚ ਪੋਚਾ ਨਹੀਂ ਹੁੰਦਾ ਵਧੀਆ ਲੱਗਦਾ। ਭਾਂਡੇ ਭੁੰਡੇ ਮੈਂ ਮਾਂਜ ਗਈ ਸੀ ਸੁਬਹਾ, ਰੋਟੀ ਵਾਲੇ ਵੀ, ਚਾਹ ਵਾਲੇ ਵੀ, ਅਤੇ ਸੈਲਫ ਵੀ ਸਾਫ਼ ਕਰ ਗਈ ਸੀਗੀ। ਅਤੇ ਹੁਣ ਮੈਂ ਬਸ ਮਾੜਾ ਮੋਟਾ ਜਿਹਾ ਰਹਿ ਗਿਆ ਮੇਰਾ ਕੱਪੜਾ ਮਾਰਨ ਵਾਲਾ, ਪੋਚੇ ਆਪਾਂ ਨੇ ਲਾ ਦੇ। ਦੇਖੋ ਸਾਫ਼ ਤਾਂ ਸਾਫ਼ ਹੀ ਹੁੰਦਾ ਹੈਗਾ, ਕਿਵੇਂ ਚਮਕੀ ਜਾਂਦਾ ਹੈਗਾ ਫਰਸ਼। ਅਤੇ ਬਸ ਮੇਰਾ ਮਾੜਾ ਮੋਟਾ ਜਿਹਾ ਰਹਿ ਗਿਆ, ਇੱਧਰ ਵੀ ਲਾ ਤਾ, ਲਾਈਟ ਮੈਂ ਬੰਦ ਕਰਤੀ ਸੀਗੀ। ਅਤੇ ਇੱਧਰੋਂ ਮੈਂ ਆਹ ਕੱਪੜਾ ਭਾਲ ਕੇ ਲੈ ਕੇ ਆਈ ਹੈਗੀ, ਅਤੇ ਉਹ 2 ਕੱਪੜੇ ਮੇਰੇ ਤੈਅ ਮਾਰਨ ਵਾਲੇ ਹਜੇ ਪਏ ਹੈਗੇ। ਅਤੇ ਇੱਧਰ ਵੀ ਆਪਾਂ ਨੇ ਸਾਰੇ ਵਧੀਆ ਸਾਫ਼ ਸਾਫ਼ ਕਰ ਲਏ। ਡਰਾਇੰਗ ਰੂਮ 'ਚ ਵੀ ਲਾਇਆ ਸੀ ਮੈਂ ਪੋਚਾ, ਸਾਰੇ ਮਤਲਬ ਲਾ ਤਾ। ਇੱਧਰ ਆਪਾਂ ਨੇ ਚਾਹ ਵੀ ਧਰ ਲਈ ਸੀਗੀ, ਚਾਹ ਬਣੀ ਜਾਂਦੀ ਹੈ। ਅਤੇ ਨਵੀਂ ਨੂੰ ਲਿਆਏ ਨਵੀਂ ਦੇ ਡੈਡੀ, ਆਹ ਦੇਖੋ ਕੱਦੂ ਸਾਡੇ ਆਮ ਹੋਏ ਪਏ, 2 ਮੈਂ ਰਾਤ ਬਣਾ ਲਏ ਸੀਗੇ, 4 ਪਏ ਹੈਗੇ, ਕੱਚੇ ਕੱਚੇ ਹਰੇ ਹਰੇ ਹੈਗੇ। ਹਾਂਜੀ, ਅੱਜ ਮੈਂ ਗਈ ਸੀਗੀ ਗੱਡੀ ਸਿੱਖਣ, ਅਤੇ ਥੋੜ੍ਹਾ ਜਿਹਾ ਮੈਂ ਡਰ ਗਈ ਸੀਗੀ, ਵਾਹਵਾ ਘਬਰਾ ਗਈ ਸੀ, ਮਤਲਬ ਹੁਣ ਵੀ ਮੈਨੂੰ ਐਂ ਜਿਹੀ ਹੋਈ ਜਾਂਦਾ ਹੈਗਾ। ਅਤੇ ਪਰ ਮੈਂ ਥੋੜ੍ਹੀ ਥੋੜ੍ਹੀ ਚਲਾ ਲਈ ਗੱਡੀ, ਅਤੇ ਥੋੜ੍ਹਾ ਜਿਹਾ ਜਿਹੜੇ ਕਲੱਚ ਬ੍ਰੇਕ ਹੈ ਹੈ ਨਾ, ਅਤੇ ਉਹ ਸਮਝਣਾ ਪਊਗਾ। ਹਾਂਜੀ, ਅੱਜ ਤਾਂ ਗਏ ਸੀਗੇ ਨਵੀਂ ਦੇ ਡੈਡੀ ਮੈਨੂੰ ਸਿਖਾਉਣ ਵਾਸਤੇ ਗੱਡੀ, ਅਤੇ ਉਸ ਤੋਂ ਬਾਅਦ ਮੈਂ ਦੇਖੂੰਗੀ ਵੀ ਜਿਹੜੇ ਗੱਡੀ ਸਿਖਾਉਂਦੇ ਹੈਗੇ ਅਤੇ ਉਹਨਾਂ ਤੋਂ ਸਿੱਖਣ ਦੀ ਕੋਸ਼ਿਸ਼ ਕਰੂੰਗੀ, ਕਿਉਂਕਿ ਇਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਗਾ ਤਾਂ ਕਰਕੇ। ਅਤੇ ਅੱਜ ਵੈਸੇ ਮੈਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਸੀਗੀ, ਕਹਿੰਦੇ ਹੁੰਦੇ ਆ ਜੇ ਕੋਸ਼ਿਸ਼ ਕਰ ਲਈਏ ਆਪਾਂ ਹਰੇਕ ਕੰਮ ਕਰ ਸਕਦੇ ਹੈਗੇ। ਅਤੇ ਬੰਦੇ ਦਾ ਜਿਹੜਾ ਜਨੂੰਨ ਹੁੰਦਾ ਨਾ, ਜਨੂੰਨ ਹੀ ਆਪਾਂ ਨੂੰ ਮੰਜ਼ਿਲ ਤੱਕ ਲੈ ਜਾਂਦਾ ਗਾ। ਅਤੇ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਸ਼ੌਂਕ ਸੀਗਾ, ਅਤੇ ਮੈਨੂੰ ਹਰ ਇੱਕ ਚੀਜ਼, ਮੈਨੂੰ ਐਂ ਹੁੰਦਾ ਵੀ ਮੈਂ ਆਹ ਚੀਜ਼ ਕਰਾਂ, ਮੈਂ ਕਰਕੇ ਦੇਖਾਂ ਵੀ ਮੈਂ ਕਰ ਸਕਦੀ ਹੈਗੀ। ਅਤੇ ਹੁਣ ਸਿੱਖੂ ਥੋੜ੍ਹਾ ਰੇਸ ਬ੍ਰੇਕ ਅਤੇ ਕਲੱਚ ਹੈ ਨਾ, ਅਤੇ ਇਹਨਾਂ ਚੀਜ਼ਾਂ ਦਾ ਮੈਨੂੰ ਗੇਰਾਂ ਗੂਰਾਂ ਬਾਰੇ ਇੰਨਾ ਪਤਾ ਨਹੀਂ ਗਾ। ਅਤੇ ਹੌਲੀ ਹੌਲੀ ਚਲੋ ਮੈਂ ਸਿੱਖਣ ਦੀ ਕੋਸ਼ਿਸ਼ ਕਰਦੀ ਹਾਂ। ਅਤੇ ਥੋੜ੍ਹੀ ਜਿਹੀ ਮੈਂ ਅੱਜ ਚਲਾਈ ਹੈ, ਵੈਸੇ ਉਹਦੀ ਵੀਡੀਓ ਮੈਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਅਤੇ ਅੱਜ ਮੈਂ ਬਣਾਊਂਗੀ
ਹਾਂਜੀ ਆਹ ਸੁਬਹਾ ਨਾ ਮੈਂ ਜਮੈਣ ਅਤੇ ਜੀਰਾ ਭੁੰਨ ਕੇ ਗਈ ਸੀ ਸੁਬਹਾ। ਨਵੀ ਦੇ ਡੈਡੀ ਜਦੋਂ ਦਹੀਂ ਖਾਂਦੇ ਹੈਗੇ ਅਤੇ ਉਹਦੇ ਵਿੱਚ ਪਾਉਂਦੇ ਹਾਂ ਅਸੀਂ ਕਾਲਾ ਨਮਕ, ਕਾਲੀ ਮਿਰਚ ਅਤੇ ਜੀਰਾ ਅਤੇ ਜਮੈਣ, ਇਹਦਾ ਪਾਊਡਰ ਬਣਾਉਂਗੀ ਹੁਣ ਮੈਂ। ਸੁਬਹਾ ਇਹ ਮੈਂ ਭੁੰਨ ਤਾਂ ਗਈ ਸੀਗੀ, ਸੇਕ ਲਵਾ ਗਈ ਸੀਗੀ, ਅਤੇ ਬਾਅਦ 'ਚ ਫਿਰ ਮੈਂ ਕਿਹਾ ਗ੍ਰੈਂਡ ਆ ਕੇ ਕਰ ਲੂੰਗੀ, ਦੁਪਹਿਰੇ ਮੇਰਾ ਟਾਈਮ ਨਹੀਂ ਲੱਗਿਆ। ਹੁਣ ਟਾਈਮ ਹੈਗਾ 4 ਵੱਜ ਗਏ। ਅਤੇ ਕੱਦੂ ਆਪਾਂ ਕੱਦੂਕਸ ਕਰਕੇ ਇਹਦੇ ਬਣਾਵਾਂਗੇ ਕੋਫਤੇ, ਕਿਉਂਕਿ ਰੋਜ਼ ਕੱਦੂ ਖਾ ਖਾ ਕੇ ਵੀ ਫਿਰ ਜੀ ਅੱਕ ਜਾਂਦਾ, ਨਾਲੇ ਨਵੀਂ ਡਿਸ਼ ਬਣ ਜੂਗੀ ਅਤੇ ਨਾਲੇ ਆਪਣਾ ਕੱਦੂ ਨਿਵੇੜ ਦੇਵਾਂਗੇ ਆਪਾਂ। ਅਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਗ੍ਰੈਂਡ। ਇੱਕ ਹੱਥ ਨਾਲ ਨਾ ਵੀਡੀਓ ਬਣਾਉਣੀ ਬਾਹਲੀ ਔਖੀ ਹੈ। ਨਵੀਂ ਦੇ ਪੇਪਰ ਚੱਲ ਰਹੇ ਹੈਗੇ, ਟੈਸਟ ਪੇਪਰ ਜਿੰਦੇ ਜਿਹੜੇ, ਅਤੇ ਮੈਨੂੰ ਐਂ ਹੁੰਦਾ ਗਾ ਵੀ ਉਹਨੂੰ ਮੈਂ ਕਾਹਨੂੰ ਇਸ ਕੰਮ 'ਚ ਲਾਉਣਾ ਗਾ। ਅਤੇ ਦੇਖੋ ਆਪਣਾ ਜਿਹੜਾ ਪਾਊਡਰ ਸੀਗਾ ਇਹਦਾ ਬਣ ਗਿਆ। ਬਾਲਾ ਆਪਾਂ ਨਾ ਉਹ ਨਹੀਂ ਕਰਨਾ, ਇਹ ਦਰਦਰਾ ਜਿਹਾ ਰੱਖਣਾ ਗਾ। ਦੇਖੋ ਹਾਂਜੀ ਇਹਦੇ ਵਿੱਚ ਡੱਬੀ 'ਚ ਪਾ ਕੇ ਰੱਖ ਲਿਆ ਆਪਾਂ ਨੇ। ਹੁਣ ਮੈਂ ਕੱਦੂਕਸ ਕਰੂੰਗੀ। ਕੱਦੂ ਭਾਂਡੇ ਆਪਾਂ ਨੇ ਮਾਂਜਦੇ ਸੀਗੇ ਚਾਹ ਵਾਲੇ, ਪਹਿਲਾਂ ਮਾਂਜਦੇ ਥੋੜ੍ਹਾ ਟਾਈਮ ਹੋ ਗਿਆ। ਮੈਂ ਨਾ ਇੱਕ ਜਮ੍ਹਾਂ ਅਨਪੜ੍ਹ ਬੁੜੀਆਂ ਵਾਂਗੂ ਹਾਂ, ਜਿਵੇਂ ਵੀ ਕੋਈ ਮੈਂ ਬਾਹਲਾ ਪੜ੍ਹੀ ਲਿਖੀ ਨੀਗੀ, ਅਤੇ ਪਰ ਫਿਰ ਵੀ ਮੈਨੂੰ ਐਂ ਹੁੰਦਾ ਵੀ ਮੈਂ ਆਹ ਕੰਮ ਕਰ ਸਕਦੀ ਹਾਂ, ਮੈਂ ਕਰਾਂ। ਅਤੇ ਪਹਿਲਾਂ ਤੋਂ ਹੀ ਹੈ ਮੈਨੂੰ ਇਹ ਚੀਜ਼ ਦਾ, ਅਤੇ ਮੈਂ ਆਂਗਣਵਾੜੀ 'ਚ ਵੀ ਲੱਗੀ ਹੈਗੀ। ਚਲੋ ਉਦੋਂ ਘੱਟ ਪੜ੍ਹੇ ਨੂੰ ਰੱਖ ਲੈਂਦੇ ਸੀਗੇ, ਅਤੇ ਹਰ ਇੱਕ ਕੰਮ ਮੈਨੂੰ ਐਂ ਹੁੰਦਾ ਵੀ ਮੈਂ ਕਰ ਸਕਦੀ ਹੈਗੀ। ਇਸ ਕਰਕੇ ਮੈਂ ਕੋਸ਼ਿਸ਼ ਕਰਦੀ ਰਹਿੰਦੀ ਹਾਂ ਹਰੇਕ ਚੀਜ਼ ਵੀ ਮੈਂ ਕਰਾਂ, ਵੀ ਆਹ ਵੀ ਕੰਮ ਮੈਂ ਕਰਾਂ, ਆਹ ਵੀ ਮੈਂ ਕਰ ਸਕਦੀ ਹਾਂ ਵੀ ਮੈਂ ਕਰੂੰਗੀ। ਹਿੰਮਤ ਜੀ ਕਰਕੇ ਮੈਂ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਅਤੇ ਚਲੋ ਕੋਈ ਹਿੰਮਤ ਕਰਕੇ ਕੋਈ ਕੰਮ ਜਦੋਂ ਆਪਾਂ ਕਰਦੇ ਹਾਂ ਅਤੇ ਪਰਮਾਤਮਾ ਵੀ ਫਿਰ ਸਾਥ ਦਿੰਦਾ ਹੈਗਾ। ਹਾਂਜੀ ਕਈ ਭੈਣਾਂ ਮੇਰੀਆਂ ਜਿਹੜੀਆਂ ਮੇਰੇ ਨਾਲ ਦੀਆਂ ਲੱਗੀਆਂ ਹੈਗੀਆਂ, ਉਹ ਮੈਨੂੰ ਕਹਿ ਦਿੰਦੀਆਂ ਤੇਰੀ ਕਈ ਵੀਡੀਓ 'ਚ ਸਮਝ ਨਹੀਂ ਆਉਂਦੀ ਗੀ ਅਤੇ ਵੀ ਉੱਚੀ ਬੋਲਿਆ ਕਰ। ਅਤੇ ਮੈਂ ਆਪਾਂ ਨਾ ਇੱਕ ਮੈਕ ਹੁੰਦਾ ਗਾ ਇੱਥੇ ਟੰਗ ਲਿਆ ਕਰੂੰਗੀ ਮੈਂ ਕੋਲਰ 'ਤੇ, ਅਤੇ ਇੱਕ ਟਰਾਈਪੋਡ ਮੈਂ ਜ਼ਰੂਰ, ਇਹ 2-3 ਚੀਜ਼ਾਂ ਜ਼ਰੂਰ ਮੈਂ ਕਹਿ ਕੇ ਔਡਰ ਕਰਵਾ ਕੇ ਮੰਗਵਾਉਂਗੀ। ਅਤੇ ਕਿਉਂਕਿ ਮੈਨੂੰ ਆਪ ਨੂੰ ਇੰਨਾ ਪਤਾ ਨਹੀਂ ਗਾ ਅਤੇ ਮੈਂ ਕਹਿ ਕੇ ਮੰਗਵਾ ਲੂੰਗੀ। ਪਹਿਲਾਂ ਤਾਂ ਹਰਸ਼ ਹੁੰਦਾ ਸੀ ਹਰੇਕ ਚੀਜ਼ ਮੇਰੀ ਉਹਦੀ ਆ ਜਾਂਦੀ ਸੀਗੀ, ਮੈਨੂੰ ਐਂ ਹੁੰਦਾ ਗਾ ਵੀ ਕਿਤੇ ਪੈਸੇ ਜਿਹੜੇ ਹੁੰਦੇ ਉਹ ਕੋਈ ਕਿਸੇ ਹੋਰ ਪਾਸੇ ਨਾ ਚਲੇ ਜਾਣ, ਤਾਂ ਕਰਕੇ ਮੈਂ ਆਪ ਨਹੀਂ ਉਹ ਕਰਦੀ ਗੀ, ਨਾ ਹੀ ਮੈਂ ਨਵੀਂ ਨੂੰ ਕਰਨ ਦਿੰਦੀ ਹਾਂ। ਮੈਨੂੰ ਐਂ ਦੀ ਕਿਸੇ ਨੂੰ ਕਹਿ ਕੇ ਫਿਰ ਆਪਾਂ ਔਡਰ ਕਰਾ ਕੇ ਮੰਗਵਾਵਾਂਗੇ। ਫਿਰ ਆਪਣੀ ਹਰ ਇੱਕ ਵੀਡੀਓ, ਜਿਵੇਂ ਵੀ ਮੈਂ ਕੰਮ ਧੰਦਾ ਕਰਦੀ ਹਾਂ, ਸਵੇਰੇ ਉੱਠਦੀ ਹਾਂ, ਬਾਹਰ ਅੰਦਰ ਦਾ ਸਾਰਾ ਕੰਮ ਦਿਖਾਇਆ ਕਰੂੰ, ਕਿਉਂਕਿ ਮੈਂ ਸੁਬਹਾ ਜਾਣਾ ਵੀ ਹੁੰਦਾ ਟਾਈਮ 8 ਵਜੇ ਦਾ ਹੈਗਾ, ਫਿਰ ਵੀ ਮੈਨੂੰ 8:20 8:30 ਹੋ ਜਾਂਦੇ ਹੈਗੇ, ਕਦੇ 8:20 ਹੋ ਜਾਂਦੇ ਆ, ਕਦੇ 8:30 ਹੋ ਜਾਂਦੇ, ਕਦੇ 9:15 ਵੀ ਹੋ ਜਾਂਦੇ ਆ ਕਦੇ ਕਦੇ ਤਾਂ। ਅਤੇ ਇਸ ਕਰਕੇ ਫਿਰ ਮੈਨੂੰ ਐਂ ਹੁੰਦਾ ਗਾ ਵੀ ਮੈਂ ਕੰਮ ਮੇਰੇ ਬਾਹਲੇ ਹੁੰਦੇ ਹੈਗੇ, ਨਵੀਂ ਨੂੰ ਤਿਆਰ ਕਰਨਾ, ਨਵੀਂ ਦੇ ਡੈਡੀ ਨੂੰ ਭੇਜਣਾ, ਕਈ ਵਾਰੀ ਤਾਂ ਵਿਚਾਰੇ ਆਪ ਬਾਅਦ 'ਚ ਲੋਕ ਲਾ ਕੇ ਜਾਂਦੇ ਹੈਗੇ, ਗ੍ਰੇਚੀ ਹੁੰਦੀ ਹੈਗੀ ਘਰੇ, ਅਤੇ ਤਾਂ ਕਰਕੇ ਫਿਰ ਮੈਨੂੰ ਐਂ ਹੁੰਦਾ ਵੀ ਸੁਬਹਾ ਭੱਜ ਦੌੜ ਬਾਹਲੀ ਹੁੰਦੀ ਹੈ, ਪਰ ਫਿਰ ਵੀ ਮੈਂ ਹਿੰਮਤ ਜੀ ਕਰਕੇ ਥੋੜ੍ਹੀ ਮੋਟੀ ਵੀਡੀਓ ਬਣਾ ਲੈਂਦੀ ਹੈਗੀ, ਬਣਾ ਕੇ ਫਿਰ ਤੁਹਾਡੇ ਨਾਲ ਸ਼ੇਅਰ ਕਰਦੀ ਹੈਗੀ, ਫਿਰ ਮੈਂ ਆ ਕੇ ਕੰਮ ਕਰਦੀ ਹੈਗੀ, ਅਤੇ ਫਿਰ ਸ਼ਾਮ ਦੇ ਹੋ ਜਾਂਦੇ ਹੈਗੇ, ਅਤੇ ਚਲੋ ਐਂ ਟਾਈਮ ਪਾਸ ਹੋ ਜਾਂਦਾ। ਮੈਨੂੰ ਤਾਂ ਤੁਹਾਡੇ ਸਾਰੀ ਫੈਮਿਲੀ ਦਾ ਹੀ ਆਸਰਾ, ਜਿਹੜੇ ਤੁਸੀਂ ਮੈਨੂੰ ਦੇਖਦੇ ਹੋਗੇ, ਮੈਨੂੰ ਐਂ ਲੱਗਦਾ ਹੁੰਦਾ ਵੀ ਮੇਰੇ ਆਪ ਦੀ ਹੈ, ਬਸ ਵੀ ਮੈਂ ਇਹਨਾਂ ਦੇ ਵਿੱਚ ਹੀ ਰਹਾਂ ਹੁਣ। ਹਾਂਜੀ ਆਪਾਂ ਨੇ ਕੱਦੂਕਸ ਕੱਦੂ ਕਰ ਲਿਆ, ਅਤੇ ਆਹ ਵਾਲਾ ਮੋਟਾ ਕੱਦੂਕਸ ਲੈਣਾ ਹੈਗਾ ਆਪਾਂ ਨੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲਾਂਗੇ। ਹਾਂਜੀ ਲਸਣ ਵੀ ਨਵੀਂ ਨੇ ਛਿੱਲਤਾ,
ਤੇ ਅਦਰਕ ਦਾ ਮੈਂ ਛੋਟਾ ਜਿਹਾ ਪੀਸ ਕੱਟ ਕੇ ਤੇ ਉਹ ਕਰ ਲਿਆ, ਛਿੱਲ ਲਿਆ। ਤੇ ਆ ਚਾਰ ਪੰਜ ਲਾਲ ਮਿਰਚਾਂ ਪਾਵਾਂਗੇ, ਦੋ ਆਪਣੇ ਟਮਾਟਰ ਕੱਟ ਕੇ ਰੱਖ ਲਏ ਇਹਨੂੰ ਆਪਾਂ ਨਿਚੋੜ ਕੇ, ਤੇ ਇਹਦੇ ਵਿੱਚ ਪਾਵਾਂਗੇ ਬੇਸਣ, ਹਲਦੀ, ਲੂਣ, ਮਿਰਚ। ਹਾਂਜੀ, ਆਪਾਂ ਨੇ ਇੱਕ ਪਿਆਜ਼ ਅਤੇ ਇੱਕ ਹਰੀ ਮਿਰਚ ਕੱਟ ਲਈ, ਅਤੇ ਪਿਆਜ਼ ਥੋੜ੍ਹਾ ਜਿਹਾ ਵੱਡਾ ਸੀਗਾ। ਚਾਰ ਚਮਚੇ ਆਪਾਂ ਨੇ ਪਾ ਲਏ ਇਹਦੇ ਵਿੱਚ ਬੇਸਣ ਦੇ, ਅਤੇ ਜਿਹੜਾ ਆਹ ਆਪਣਾ ਨਿਚੋੜ ਕੇ ਰੱਖਿਆ ਗਾ ਕੱਦੂ ਦਾ ਪਾਣੀ, ਇਹ ਆਪਾਂ ਆਟੇ ਵਾਸਤੇ ਵੀ ਇਸਤੇਮਾਲ ਕਰ ਸਕਦੇ ਹਾਂ। ਜਿਵੇਂ ਆਟਾ ਗੁੰਨਣ ਲੱਗੇ ਆਟੇ 'ਚ ਪਾ ਲਓ ਤੁਸੀਂ, ਨਹੀਂ ਫਿਰ ਤੁਸੀਂ ਜਦੋਂ ਤੜਕਾ ਲਾਓਗੇ ਘੋਪ 'ਤੇ ਬਣਾ ਕੇ ਅਤੇ ਉਹਦੇ 'ਚ ਪਾ ਦਿਓ ਤੁਸੀਂ, ਇਹਦੀ ਤਰੀ ਬਣ ਜੂਗੀ, ਨਾਲੇ ਟੇਸਟੀ ਲੱਗੂਗੀ ਤੁਹਾਨੂੰ। ਇੱਧਰ ਆਪਾਂ ਮਸਾਲਾ ਵੀ ਕੁੱਟ ਲਿਆ, ਥੋੜ੍ਹਾ ਜਿਹਾ ਇੱਕ ਚਮਚਾ ਮੈਂ ਇਹਦੇ 'ਚ ਪਾ ਦੂੰਗੀ ਅਤੇ ਬਾਕੀ ਆਪਾਂ ਤੜਕਾ ਲਾਉਣ ਵੇਲੇ ਤੜਕੇ 'ਚ ਪਾ ਦਾਂਗੇ। ਅਤੇ ਇੱਧਰ ਕੋਫਤੇ ਵਾਸਤੇ ਆਪਣਾ ਤੇਲ ਹੋਈ ਜਾਂਦਾ ਗਰਮ। ਹਾਂਜੀ, ਆਹ ਵਾਲਾ ਜਿਹੜਾ ਜੀਰਾ ਅਤੇ ਆਪਣੇ ਭੁੰਨੀ ਸੀਗੀ ਜਮੈਣ, ਉਹ ਵਾਲੀ ਥੋੜ੍ਹੀ ਥੋੜ੍ਹੀ ਪਾਵਾਂਗੇ ਆਪਾਂ ਇਹਦੇ 'ਚ, ਅਤੇ ਨਾਲ ਹੀ ਪਾਵਾਂਗੇ ਕਾਲੀ ਮਿਰਚ। ਕਾਲੀ ਮਿਰਚ ਬਹੁਤ ਵਧੀਆ ਹੁੰਦੀ ਹੈ, ਥੋੜ੍ਹਾ ਥੋੜ੍ਹਾ ਲੂਣ ਮਿਰਚ ਵੀ ਪਾਵਾਂਗੇ ਇਹਦੇ 'ਚ। ਹੁਣ ਇਹਨੂੰ ਆਪਾਂ ਮਿਕਸ ਕਰਕੇ ਅਤੇ ਇਹਦੇ ਬਣਾ ਲਾਂਗੇ ਕੋਫਤੇ। ਹਾਂਜੀ, ਆਪਣਾ ਜਿਹੜਾ ਉਹ ਕੱਦੂ ਸੀਗਾ, ਕੱਦੂ ਦੇ ਵਿੱਚ ਆਪਾਂ ਮਸਾਲੇ ਮਿਕਸ ਕੀਤੇ ਹੈਗੇ, ਉਹ ਵਾਲੇ ਆਪਾਂ ਨੇ ਉਹ ਕਰ ਲਏ, ਅਤੇ ਹੁਣ ਆਪਾਂ ਬਣਾਵਾਂਗੇ ਕੋਫਤੇ। ਜੇ ਤੁਸੀਂ ਕੋਫਤੇ ਗੋਲ ਬਣਾਉਣੇ ਆ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਬਣਾ ਸਕਦੇ ਹੋ। ਵਾਹਿਗੁਰੂ। ਇਹਨੂੰ ਨਾ ਤੁਸੀਂ ਨਾਲ ਦੀ ਨਾਲ ਹੀ ਜਦੋਂ ਲੂਣ ਮਿਰਚ ਪਾ ਲਿਆ, ਬੇਸਣ ਪਾ ਲਿਆ, ਉਹਦੀ ਤੁਸੀਂ ਇਹਦੇ ਬਣਾਉਣੇ ਸ਼ੁਰੂ ਕਰ ਦਿਓ ਆਪਣਾ ਕੋਫਤੇ, ਨਹੀਂ ਤਾਂ ਫਿਰ ਇਹਦੇ ਨਾ ਪਾਣੀ ਜਿਹਾ ਛੱਡ ਜਾਣਗੇ। ਆਰਾਮ ਨਾਲ ਉਹ ਕਰਨਾ ਥੱਲਣਾ ਗਾ, ਕਿਹਦਾ ਕਿਹਦਾ ਜੀ ਕਰਦਾ ਖਾਣ ਨੂੰ ਕੋਫਤੇ। ਆਪਣਾ ਪਹਿਲਾ ਪੂਰਾ ਜਿਹੜਾ ਬਣ ਕੇ ਤਿਆਰ ਹੋ ਗਿਆ, ਜਿਹੜਾ ਆਪਣਾ ਗੈਸ ਹੈ ਨਾ, ਆਪਾਂ ਬਾਹਲਾ ਤੇਜ਼ ਵੀ ਨਹੀਂ ਰੱਖਣਾ ਗਾ ਅਤੇ ਨਾ ਹੀ ਬਾਹਲਾ ਸਲੋਅ ਰੱਖਣਾ ਗਾ, ਬਸ ਮੀਡੀਅਮ ਜਿਹਾ ਰੱਖਣਾ ਗਾ, ਕਿਉਂਕਿ ਨਹੀਂ ਤਾਂ ਆਪਣੇ ਜਿਹੜੇ ਇਹ ਉੱਪਰੋਂ ਤਾਂ ਪੱਕ ਜਾਣਗੇ ਕੋਫਤੇ ਅਤੇ ਅੰਦਰੋਂ ਨਹੀਂ ਪੱਕਣਗੇ। ਅਤੇ ਆਪਾਂ ਨਾ ਤੁਹਾਡੇ ਨਾਲ ਇਹਦੀ ਇੱਕ ਹੋਰ ਰੈਸਪੀ ਸ਼ੇਅਰ ਕਰਾਂਗੇ, ਅਤੇ ਮੈਂ ਇੰਗਲਿਸ਼ ਬੋਲਣ ਲੱਗ ਗਈ, ਅਤੇ ਆਪਾਂ ਇਹਦੀ ਨਾ ਭੁਰਜੀ ਵੀ ਬਹੁਤ ਸਵਾਦ ਬਣਦੀ ਹੈਗੀ। ਅਤੇ ਆਪਣਾ ਜਿਹੜਾ ਪਹਿਲਾ ਪੂਰ ਪੱਕ ਕੇ ਤਿਆਰ ਹੋ ਗਿਆ, ਵਾਹਿਗੁਰੂ ਜੀ।
ਇਹਨੂੰ ਆਪਾਂ ਖਾ ਵੀ ਸਕਦੇ ਹਾਂ ਅਤੇ ਇਹਦੀ ਸਬਜ਼ੀ ਵੀ ਬਣਾ ਸਕਦੇ ਹੈਗੇ। ਹੁਣ ਇਦੋਂ ਬਾਅਦ ਆਪਾਂ ਸਾਰੇ ਤਲ ਲਈਏ। ਇਹਦੀ ਭੁਰਜੀ ਬਹੁਤ ਸਵਾਦ ਬਣਦੀ ਹੈਗੀ ਕੱਦੂਕਸ ਕਰਕੇ, ਟਮਾਟਰ ਪਿਆਜ਼ ਪਾ ਕੇ, ਹਰੀ ਮਿਰਚ ਪਾ ਕੇ। ਹਾਂਜੀ ਆਪਣੇ ਕੋਫਤੇ ਵੀ ਬਣ ਗਏ ਅਤੇ ਨਾਲ ਇਹਨਾਂ ਦਾ ਤੇਲ ਆ ਜਿਹੜਾ, ਅਤੇ ਮੈਂ ਨੈਪਕਿਨ ਉਹ ਕਰਕੇ ਰੱਖ ਤੇ ਅਤੇ ਐਂ ਕਰਕੇ ਕਰਤਾ ਸਾਰਾ, ਅਤੇ ਇਹਦੇ ਨਾਲ ਜਿਹੜਾ ਤੇਲ ਹੈ ਉਹਦਾ ਵਾਧੂ ਸੋਕ ਜੂਗਾ। ਅਤੇ ਇੱਧਰ ਮੈਂ ਏਸੇ 'ਚ ਹੀ ਲਾ ਦੂੰਗੀ ਤੜਕਾ, ਅਤੇ ਹਰਾ ਹਰਾ ਲੱਗਦਾ ਤੇਲ, ਇਹ ਨਾ ਕਲਕ ਕੇ ਹੋ ਗਿਆ ਤੇਲ, ਮਤਲਬ ਜਿਹੜੇ ਆਪਾਂ ਕੋਫਤੇ ਕੱਢੇ ਆ। ਹਾਂਜੀ ਜੀਰਾ ਅਤੇ ਤੇਜ਼ ਪੱਤਾ ਆਪਣਾ ਪੱਕ ਗਿਆ, ਹੁਣ ਪਾ ਦੇਵਾਂਗੇ ਆਪਾਂ ਲਸਣ ਅਦਰਕ ਅਤੇ ਜਿਹੜੇ ਵਿੱਚ ਮਿਰਚ ਕੁੱਟੀ ਸੀ ਆਪਾਂ ਉਹ। ਹਾਂਜੀ ਹੁਣ ਪਾ ਦਾਂਗੇ ਆਪਾਂ ਪਿਆਜ਼, ਪਿਆਜ਼ ਵੀ ਭੁੰਨ ਲਾਂਗੇ ਆਪਾਂ ਚੰਗੀ ਤਰ੍ਹਾਂ। ਹਾਂਜੀ ਹੁਣ ਆਪਾਂ ਪਾ ਦਾਂਗੇ ਟਮਾਟਰ। ਹਾਂਜੀ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਨਮਕ ਪਾਉਂਗੀ, ਤਰੀ ਦੇ ਹਿਸਾਬ ਨਾਲ ਹੀ ਪਾਤਾ ਮੈਂ ਨਮਕ, ਕਿਉਂਕਿ ਟਮਾਟਰ ਆ ਜਿਹੜੇ ਆਪਣੇ ਜਲਦੀ ਸੁੱਕ ਜਾਣਗੇ, ਇਹਦੇ ਨਾਲ ਨਮਕ ਨਾਲ ਜਲ ਜਾਂਦੇ ਆ ਟਮਾਟਰ। ਹਾਂਜੀ ਆਪਾਂ ਥੋੜ੍ਹੇ ਜਿਹੇ ਕੋਕ 'ਤੇ ਖਾਵਾਂਗੇ ਸੌਸ ਨਾਲ, ਨਵੀਂ ਨੇ ਤਾਂ ਕੋਕ ਪਾ ਲਿਆ, ਅੱਜ ਤੁਸੀਂ ਵੀ ਖਾ ਲਓ। ਅਤੇ ਇੱਧਰ ਆਪਣਾ ਮਸਾਲਾ ਵੀ ਤਿਆਰ ਹੋ ਗਿਆ ਬਸ। ਇਹਦੇ ਵਿੱਚ ਪਾ ਦਾਂਗੇ ਆਪਾਂ ਹਲਦੀ ਅਤੇ ਮਿਰਚ ਥੋੜ੍ਹੀ ਜਿਹੀ, ਨਮਕ ਆਪਾਂ ਨੇ ਪਹਿਲਾਂ ਪਾਤਾ ਸੀਗਾ। ਹਾਂਜੀ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਇਹਦੇ ਵਿੱਚ ਆਪਾਂ ਨਾ ਮਸਾਲੇ ਜਦੋਂ ਚੰਗੀ ਤਰ੍ਹਾਂ ਮਿਕਸ ਹੋ ਗਏ, ਗਾੜੀ ਦੀ ਬਣ ਗਈ ਤਰੀ ਇਹਦੀ, ਉਦੋਂ ਪਾ ਦੇਵਾਂਗੇ ਆਪਾਂ ਕੋਫਤੇ ਅਤੇ ਫਿਰ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ ਹੋਰ। ਹਾਂਜੀ ਕੋਫਤੇ ਨਾ ਬਹੁਤ ਸਵਾਦ ਹੈਗੇ, ਅਤੇ ਇੱਥੇ ਮੈਨੂੰ ਖੜ੍ਹੀ ਨੂੰ ਨਾ ਤੜਕਾ ਲਾਉਂਦੀ ਨੂੰ ਅਤੇ ਆ ਕੋਫਤੇ ਬਣਾਉਂਦੀ ਨੂੰ ਇੰਨੀ ਗਰਮੀ ਆਈ, ਪਸੀਨਾ ਪਸੀਨੀ ਹੋ ਗਈ, ਦਿਲ ਕਾਹਲੀ ਪਈ ਜਾਂਦਾ, ਇੰਝ ਕਰਦਾ ਬਾਹਰ ਵਗ ਜਾਣ ਇੱਥੇ ਪੱਖੇ ਕੋਲ। ਇੱਥੇ ਪੱਖੀ ਤਾਂ ਚੱਲਦੀ ਹੈ ਪਰ ਇੱਧਰ ਨੂੰ ਕਰਕੇ ਨਹੀਂ ਚਲਾ ਸਕਦੇ ਗੇ, ਵਿੱਚੋਂ ਦੇਖੋ ਕਿੰਨੇ ਵਧੀਆ ਬਣੇਗੇ। ਹੁਣ ਆਪਣੀ ਤਰੀ ਹੈ ਜਿਹੜੀ ਗ੍ਰੇਵੀ ਮਤਲਬ ਬਣੀ ਜਾਂਦੀ ਹੈਗੀ, ਮੈਂ ਕਹਿੰਦੀ ਹਾਂ ਅਸੀਂ ਖਾ ਲਈ ਕੋਫਤਿਆਂ ਦੇ ਪਕੌੜੇ। ਆਪਣੇ ਮਸਾਲਾ ਵੀ ਭੁੱਜ ਗਿਆ ਚੰਗੀ ਤਰ੍ਹਾਂ, ਹਾਂਜੀ ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ, ਦੇਖੋ ਕੜਾਹੀ ਨੇ ਤੇਲ ਛੱਡਤਾ। ਅਤੇ ਨਾ ਮੈਂ ਫਲੈਸ਼ ਲਾਈਟ ਜਗਾਈ ਹੈਗੀ ਫੋਨ ਦੀ, ਨਹੀਂ ਤਾਂ ਫਿਰ ਸਾਫ਼ ਨਹੀਂ ਆਉਂਦੀ ਸੀਗੀ ਵੀਡੀਓ। ਅਤੇ ਹੁਣ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਕੋਫਤੇ, ਕੋਫਤੇ ਘੱਟ ਅਤੇ ਗੁਲਗੁਲੇ ਵੱਧ ਲੱਗਦੇ ਹੈਗੇ। ਕੁਛ ਅਸੀਂ ਖਾਣ ਨੂੰ ਕੱਢ ਲਏ ਅਤੇ ਕੁਛ ਅਸੀਂ ਖਾ ਲਏ। ਹਾਂਜੀ ਇਹਦੇ ਨਾਲ ਆਪਾਂ ਹੁਣ ਕੋਫਤਿਆਂ ਨਾਲ ਵਾਲੀ ਛੇੜਛਾੜ ਨਹੀਂ ਕਰਦੇ, ਨਹੀਂ ਤਾਂ ਘੁਲ ਜਾਣਗੇ। ਇਹਦੇ 'ਚ ਪਾ ਦਾਂਗੇ ਆਪਾਂ ਜਿੰਨੀ ਕੁ ਆਪਾਂ ਤਰੀ ਰੱਖਣੀ ਹੈ ਉਸ ਹਿਸਾਬ ਨਾਲ ਪਾਣੀ, ਇਹਨੂੰ ਲਗਾ ਲਾਂਗੇ ਆਪਾਂ ਚੰਗੀ ਤਰ੍ਹਾਂ ਸੇਕ।
ਇਹਨੂੰ ਆਪਾਂ ਢਾਕ ਦਿੰਦੇ ਹੈਗੇ ਅਤੇ ਆਪਣੇ ਜਿਹੜੇ ਕੋਫਤੇ ਜਦੋਂ ਬਣ ਗਏ ਅਤੇ ਫਿਰ ਮੈਂ ਸੋਨੂੰ ਦਿਖਾਉਂਦੀ ਹੈਗੀ। ਹਾਂਜੀ, ਕੱਦੂਆਂ ਦਾ ਜਿਹੜਾ ਪਾਣੀ ਸੀਗਾ ਨਿਚੋੜਿਆ ਆਪਾਂ, ਉਹ ਤਾਂ ਮੈਂ ਭੁੱਲ ਹੀ ਗਈ ਸੀ ਅਤੇ ਪਹਿਲਾਂ ਤਾਂ ਮੈਂ ਪਾਉਂਦੀ ਨਹੀਂ ਸੀ, ਮੈਂ ਕਿਹਾ ਚਲ ਆਟਾ ਗੁੰਨ ਲੂੰਗੀ। ਇਹਨੂੰ ਨਾ ਤੁਸੀਂ ਜਾਂ ਤਾਂ ਨਾਲ ਦੀ ਨਾਲ ਵਰਤ ਲਿਓ, ਨਹੀਂ ਤਾਂ ਇਹਨੂੰ ਫਰਿੱਜ 'ਚ ਰੱਖਣਾ ਪੈਣਾ ਗਾ ਅਤੇ ਇਹ ਨਾ ਕਾਲਾ ਹੋ ਜਾਂਦਾ ਨਹੀਂ ਬਾਅਦ 'ਚ। ਅਤੇ ਆਪਾਂ ਇਹਦੇ 'ਚ ਪਾ ਦਿੰਦੇ ਹੈਗੇ ਕੋਫਤਿਆਂ 'ਚ, ਮੇਰੇ ਨੂੰ ਨਹੀਂ ਯਾਦ ਆ ਗਿਆ ਪਾਣੀ, ਮੇਰੇ ਖਿਆਲ ਭੁੱਲ ਗਈ। ਅਤੇ ਇਹਨੂੰ ਰੱਖ ਲਵਾਂਗੇ ਆਪਾਂ ਢਾ ਕੇ। ਅਤੇ ਉੱਧਰ ਮੈਂ ਗ੍ਰੇਸੀ ਵਾਸਤੇ ਥੋੜ੍ਹਾ ਜਿਹਾ ਨਾ ਦੁੱਧ ਗਰਮ ਹੋਣ ਕਰਿਆ ਗਿਆ ਕਿਉਂਕਿ ਇਹ ਠੰਡਾ ਸੀਗਾ, ਇਹਨੂੰ ਆਪਾਂ ਢਾ ਕੇ ਦਿੰਦੇ ਹੈਗੇ। ਹਾਂਜੀ, ਆਪਣੇ ਕੋਫਤਿਆਂ ਦੀ ਸਬਜ਼ੀ ਬਣੀ ਜਾਂਦੀ ਹੈਗੀ। ਅਤੇ ਕੱਪੜੇ ਫਿਰ ਮੈਂ ਚੱਕ ਕੇ ਰੱਖਤੇ ਸੀਗੇ, ਮੈਂ ਧੋਤੇ ਨਹੀਂ ਜਾਣੇਗੇ, ਮੈਂ ਦੋਨੇ ਕੰਮ ਨਹੀਂ ਹੋਣੇਗੇ। ਅਤੇ ਮੈਂ ਚੱਲ ਥੋੜ੍ਹੇ ਹੀ ਆ ਕੱਪੜੇ, ਕੱਪੜੇ ਮੈਂ ਕੱਲ੍ਹ ਨੂੰ ਧੋਲੂੰਗੀ, ਅੱਜ ਸਾਫ਼ ਸਫਾਈਆਂ ਚੰਗੀ ਤਰ੍ਹਾਂ ਹੋ ਗਈਆਂ। ਅਤੇ ਨਵੀਂ ਦੇ ਡੈਡੀ ਕਹਿੰਦੇ ਅੱਜ ਦੁੱਧ ਤੈਨੂੰ ਲਿਆਉਣਾ ਪਊਗਾ, ਮੈਂ ਚਲੋ ਕੋਈ ਗੱਲ ਨਹੀਂ ਮੈਂ ਲਿਆਉਂਗੀ, 6:30 ਹੋਣ ਵਾਲੇ ਹੈਗੇ ਅਤੇ ਮੈਂ ਚੱਲ ਮੈਂ ਦੁੱਧ ਲਿਆਉਂਦੀ ਹਾਂ ਪਹਿਲਾਂ। ਹਾਂਜੀ, ਗੈਸ ਨਾ ਮੈਂ ਬੰਦ ਕਰਤਾ ਅਤੇ ਸਬਜ਼ੀ ਆਪਣੀ ਬਣ ਗਈ। ਆਲੂ ਆਲੂ ਗਏ ਨੇ ਕੋਫਤੇ, ਜੇ ਕਿਤੇ ਧਨੀਆ ਹੁੰਦਾ ਨਾ ਧਨੀਏ ਨਾਲ ਤਾਂ ਵਧੀਆ ਹੋ ਜਾਂਦਾ। ਅਤੇ ਚਲੋ ਇਹਨੂੰ ਆਪਾਂ ਰੱਖ ਦਾਂਗੇ ਢਾ ਕੇ, ਬਾਹਲੀ ਵਧੀਆ ਖੁਸ਼ਬੂ ਆਈ ਜਾਂਦੀ ਹੈ। ਆਪਾਂ ਚੱਲੇ ਹਾਂ ਦੁੱਧ ਲੈਣ ਅਤੇ ਵੀਡੀਓ ਦੀ ਸਮਾਪਤੀ ਕਰਾਂਗੇ ਇੱਥੇ, ਅਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਕਮੈਂਟ ਜਦੋਂ ਮੈਂ ਪੜ੍ਹਦੀ ਹਾਂ ਨਾ, ਮੈਂ ਦੇਖਦੀ ਹਾਂ ਤਾਂ ਫਿਰ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਅਤੇ ਮੈਨੂੰ ਬਾਹਲਾ ਐਂ ਹੋ ਜਾਂਦਾ ਵੀ ਹਾਂ ਵੀ ਕੋਈ ਮੇਰੇ ਕੰਮ ਦੀ ਕਦਰ ਕਰ ਰਹੇ ਹੈ ਅਤੇ ਵੀ ਮੇਰੇ ਜਿਹੜੇ ਵਲੌਗ ਆ ਗਏ ਡੇਲੀ ਦੇ ਉਹ ਸਾਰਿਆਂ ਨੂੰ ਸੋਹਣੇ ਲੱਗਦੇ ਹੈਗੇ, ਵਧੀਆ ਲੱਗਦੇ ਹੈਗੇ। ਜੀ ਕਬੀਰ ਜੀ ਨੇ ਕਿਹਾ ਸੀਗਾ ਉਹ ਵੀ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਦੇ ਹੈਗੇ, ਸ਼ੇਅਰ ਤਾਂ ਵੈਸੇ ਮੈਨੂੰ ਪਤਾ ਨਹੀਂਗਾ ਅਤੇ ਕਮੈਂਟ ਜ਼ਰੂਰ ਆਉਂਦਾ ਗਾ ਉਹਨਾਂ ਦਾ। ਸੰਜੇ ਵੀਰ ਜੀ ਹੈਗੇ ਅਤੇ ਉਹ ਕਹਿੰਦੇ ਸੀਗੇ ਤੁਹਾਡੇ ਘਰ ਦਾ ਟੂਰ ਕਰਾਇਓ, ਅਤੇ ਉਹ ਵੀ ਮੈਂ ਤੁਹਾਨੂੰ ਬਹੁਤ ਜਲਦੀ ਟੂਰ ਕਰਵਾਊਂਗੀ। ਵੈਸੇ ਪਹਿਲਾਂ ਆਪਾਂ ਨੇ ਪਾਇਆ ਹੋਇਆ ਗਾ, ਕਾਫੀ ਟਾਈਮ ਹੋ ਗਿਆ, ਅਤੇ ਹੁਣ ਆਪਾਂ ਜੀ ਤੁਹਾਡੀ ਫਰਮਾਇਸ਼ ਵੀ ਆਪਾਂ ਪੂਰੀ ਕਰਾਂਗੇ। ਅਤੇ ਜਿੱਤੇ ਮੈਂ ਘਰ ਰਹੀ ਜਿਵੇਂ ਕਿ ਐਤਵਾਰ ਹੁੰਦਾ ਜਾਂ ਛੁੱਟੀ ਦਾ ਦਿਨ ਹੋਇਆ, ਉੱਥੇ ਆਪਾਂ ਤੁਹਾਨੂੰ ਹੋਮ ਟੂਰ ਚੰਗੀ ਤਰ੍ਹਾਂ ਕਰਵਾਵਾਂਗੇ।